बिस्मिल्लाहिर्रहमानिर्रहीम, अस्सलाम वालेकुम प्यार दोस्तों, मेरा नाम है आतिफ शहजाद, आप देख रहे हो जानी बेस्ट चैनल। दोस्तों जी, 18 जुलाई 2024 दिन है, आज जुमे रात का, राणा बशीर साहब की राणा डेयरी फार्म की वीडियो है। लेकिन राणा साहब आज किसी जरूरी काम की वजह से इतने मौजूद नहीं। आज की इस वीडियो के माशाल्लाह जी थोड़े वास्ते बड़े खूबसूरत जानवर लैके आए हैं। वीडियो के माशाल्लाह जी एस क्वालिटी के जानवर खलोते ने कि तुम आखोगे कि क्लास क्वालिटी है। राणा वकास साहब मेरे नाल मौजूद ने और माशाल्लाह बड़े खूबसूरत थोड़े वास्ते कोई 5 नग विखा रहे हैं, जिंद 30 तो 40 लीटर वाली, 30 लीटर की तो मौके की छुआई, और माशाल्लाह जिड़िया बैड़ा खलोतियां ने फ्रीजियन इन्होंने को माशाल्लाह जी 28 तो 30 लीटर की छुआई। अच्छी चीज आज मुखावांगे, डिटेल पूरी लेने। अस्सलाम वालेकुम, मैं वकास साहब सेहत विद क्या सी अज राणा बशीर साहब नहीं है, मजीद इस तरह की वीडियो देखने के लिए हमारे जानी बेस्ट चैनल को सब्सक्राइब करें और बेल आइकन को प्रेस करें ताकि मजीद इस तरह की वीडियो की नोटिफिकेशन आपको टाइम पर मिलती रहे। बिस्मिल्लाहिर्रहमानिर्रहीम, दोस्तों जी पहला जानवर स्क्रीन के ऊपर, चबा पुराना तहसील बुलवाल जिला सरगोधा, राणा डेयरी फार्म के जानवर थोड़े सामने लेके आए हैं। राणा बशीर साहब आज किसी जरूरी काम की वजह तो मौके से मौजूद नहीं माशाल्लाह, लेकिन जानवर थोड़े सामने कमाल दे लेके आए हैं। पहली जुंगी वैर चोलिस्तानी का क्रॉस ब्रीड है। ਇਹ ਜਾਨਵਰ ਜ਼ਰਾ ਵੇਖੋ ਕਿਤਨਾ ਪਿਆਰਾ ਗਵਾਲ ਵਾਲਾ ਘਰ ਚੋਣੇ ਪੀਣੇ ਵਾਲੇ ਬ੍ਰਾਹਮਾ ਲਈ ਸੋਨਾ ਹੈ। ਚੈੱਕ ਕਰਨੀ ਹੈ ਤੁਸੀਂ ਜਾਨਵਰ ਦੀ ਕੁਆਲਿਟੀ, ਕਲਾਸ ਤੇ ਬਰੀਡ ਤੇ ਫੋਕਸ, ਇਹ ਸਾਈਡ ਪ੍ਰੋਫਾਈਲ ਵੇਖੋ। ਰਾਣਾ ਵਕਾਸ ਸਾਹਿਬ ਵੀਡੀਓ ਬਣਵਾਉਣਗੇ, ਮਾਸ਼ਾਅੱਲਾ ਜੀ ਰੇਟ ਸ਼ੇਟ ਦੇਣਗੇ, ਅਸੀਂ ਤੁਹਾਨੂੰ ਇੰਟਰੋ 'ਚ ਵੀ ਦੱਸਿਆ। ਰਾਣਾ ਸਾਹਿਬ ਜੁੰਗੀ ਵਿਆੜ ਹੈ ਜੀ ਜੀ, ਜੁੰਗੀ ਬੱਚਾ ਕੀ ਸੋ ਬੱਚਾ ਬੱਚਾ ਜੀ ਬੱਚਾ ਬੱਚਾ ਕੀ ਮੌਕੇ ਦੀ ਚੁਆਈ ਹੈ खूबसूरती ते बड़े ही खूबसूरत जानवर है, क्वालिटी विखावा सीधी लाई उत्ते जाके। चोलिस्तानी क्रॉस माशाल्लाह बड़ा ही फेवरेट क्रॉस है जी, पाकिस्तान जिस टाइम सब तो टॉप जिहड़ा क्रॉस जा रहा चोलिस्तानी का क्रॉस जा रहा है। ਰਾਣਾ ਸਾਹਿਬ 14-15 ਲੀਟਰ ਪੂਰੀ ਕਰਾਓਗੇ ਅੱਲਾਹ ਦੇ ਹੁਕਮ ਨਾਲ ਜੀ ਇਨਸ਼ਾਅੱਲਾ। ਕਿੰਨੇ ਦੀ ਅੱਜ ਜਾਨਵਰ ਪਹਿਲਾ? ਉਹ ਭਾਈ ਜਿਹੜਾ ਮੌਸਮ ਨਾ ਇਸ ਗਾਂ ਦੀ ਯਾਦ ਆ, ਜਿਹੜਾ ਮੌਸਮ ਚੱਲ ਰਿਹਾ, ਮੌਸਮ ਨਾ ਇਨਸ਼ਾਅੱਲਾ ਤਾਲਾ ਕੋਈ ਗਰਮੀ ਦੀ ਨਹੀਂ, ਕੋਈ ਸਰਦੀ ਨਹੀਂ, ਤਾਂ ਫਾਈਟ ਜਿਹੜੀ ਹੈ ਬਿਲਕੁਲ ਹੈ ਮੱਚਾਂ ਆ ਰਹੀ ਮਾਸ਼ਾਅੱਲਾ, ਯਾਨੀ ਕਿ ਦੁੱਧ ਵੀ ਸਗਣਾ ਗਾੜਾ ਸਗਣਾ ਦੁੱਧ ਜੇ। ਕਿੰਨੇ ਦਾ ਜਾਨਵਰ? ਗਾਂ ਤਾਂ ਸਾਡੀ ਆ ਜੀ, ਇਹ ਵੀ 5.5 ਲੱਖ ਨਹੀਂ, ਮੁਖਤਸਰ ਗੱਲ ਕਰਨੀ ਹੈ, ਰੇਟ ਲਾਣੇ ਜੀ, ਮਾਲ ਵੇਚਣਾ ਜੀ 4,75,000। ਰਾਣਾ ਸਾਹਿਬ ਰੇਟ ਦੇ ਗਏ ਹੋਣੇ ਨੇ, ਰਾਣਾ ਸਾਹਿਬ ਦੇ ਰੇਟ ਤੋਂ ਵੀ ਅੱਜ ਰਾਣਾ ਸਾਹਿਬ ਘੱਟ ਕਰ ਦਿਓ, 4,75,000 ਪੂਰੀ ਕਬੂਤਰੀ, ਬੜੇ ਪਿਆਰਾ ਪ੍ਰਿੰਟ, ਬੜਾ ਪਿਆਰਾ ਨਗ ਜੀ, ਪਹਿਲਾ ਜਾਨਵਰ ਜੁੰਗੀ ਬਰੀਡ ਤੁਹਾਡੇ ਸਾਹਮਣੇ ਮੌਜੂਦ ਹੈ, 4,50,000 ਦੀ ਹਾਂ ਨਾ ਦੇ ਸੌਦੇ। ਚਲਤਾ ਦਾਣਾ ਨੰਬਰ 2 ਕੀ ਕਰੋ। ਲੋ ਜੀ ਦੋਸਤੋ, ਦਾਣਾ ਨੰਬਰ 2 ਰਾਣਾ ਡੇਰੀ ਫਾਰਮ ਤੇ ਮਾਸ਼ਾਅੱਲਾ ਜਰਸੀ ਦਾ ਸ਼ੌਕ ਆ ਗਿਆ ਸਕਰੀਨ ਦੇ ਉੱਤੇ ਜੀ, ਚੈੱਕ ਆਊਟ ਕਰੋ ਜਰਸੀਆਂ ਤੇ ਲੋਕ ਮਾਸ਼ਾਅੱਲਾ ਜੀ ਬੜੀਆਂ ਪਸੰਦ ਕਰਦੇ ਨੇ, ਫਿਰ ਰਾਣਾ ਡੇਰੀ ਫਾਰਮ ਦੀ ਜਰਸੀ ਹੋਵੇ ਤੇ ਲੋਕ ਪਸੰਦ ਕਿਉਂ ਨਾ ਕਰਨ। ਵੇਖੋ ਮਿਆਰ, ਕਲਾਸ ਕੁਆਲਿਟੀ ਤੇ ਫੋਕਸ ਤੇ ਬਲੱਡ ਲੈਣ ਤੇ ਫੋਕਸ।
ਮਾਸ਼ਾਅੱਲਾ ਦਾ ਕਮੈਂਟ ਜ਼ਰੂਰ ਕਰਨਾ। ਚੈਨਲ ਤੇ ਅਗਰ ਤੁਸੀਂ ਨਵੇਂ ਹੋ, ਸਬਸਕ੍ਰਾਈਬ ਨਹੀਂ ਕੀਤਾ ਤਾਂ ਲਾਜ਼ਮੀ ਕਰੋ ਕਿ ਤੁਹਾਡੇ ਵਾਸਤੇ ਅਸੀਂ ਐਸੀ ਮਿਆਰੀ ਖੂਬਸੂਰਤ ਵੀਡੀਓਜ਼ ਲੈ ਕੇ ਆਉਂਦੇ ਹਾਂ। ਰਾਣਾ ਵਕਾਸ ਸਾਹਿਬ, ਜਰਸੀ ਗੱਬਣ ਗੁੱਲੇ ਸੋਹਣੇ ਚਾਰ ਕਲੀਅਰ ਤਿੱਲੜ ਤੇ ਨਹੀਂ ਦੋ ਦੋ ਪਿਛਲੇ ਗੁੱਲੇ ਵੀ ਵੇਖ ਲੋ ਮਾਸ਼ਾਅੱਲਾ ਜਿਸ ਟਾਈਮ ਇਹਨੇ ਸਹੀ ਤਿਆਰ ਹੋਣਾ ਨਾ ਅਸਲ ਫਿਰ ਜਾ ਕੇ ਤੁਹਾਨੂੰ ਮਾਸ਼ਾਅੱਲਾ ਜੀ ਮਾਸ਼ਾਅੱਲਾ ਪੂਰਾ ਦਾਣਾ ਇਹਦੋ ਵੀ ਵੇਖੋ ਇੱਕ ਵਾਰੀ 12 ਕਿਲਵਾ ਸੂਰੀ ਇਹਦਾ 12 ਦੂਜਾ ਜੀ ਦੂਜਾ ਕਨਫਰਮ ਕਿੰਨਾ ਦੁੱਧ ਨਹੀਂ ਛੱਡਦੀ ਵਾਹ ਇਹਦੇ ਜੀ ਪਿਛਲੇ ਸੂਵੇ ਤੇ ਵੀ ਰਿਕਾਰਡ ਰਿਹਾ ਜੇ 27-28 ਲੀਟਰ 27-28 ਇਨਸ਼ਾਅੱਲਾ ਤਾਲਾ ਇਸ ਵਾਰੀ 3 ਕ੍ਰਾਸ ਕਰਸੀ 3 ਲੀਟਰ ਕ੍ਰਾਸ ਕਰਨ ਵਾਲੀ ਚੀਜ਼ ਹੈ ਦੋਤੋ ਜੀ 27 ਤੋਂ 28 ਲੀਟਰ ਪਿਛਲੇ ਵਾਰੇ ਦੀ ਮਿਲਕਿੰਗ ਵੀ ਰਹੀ ਹੈ ਵੇਖੋ 3 ਲੀਟਰ ਤੱਕ ਦੀ ਮਿਲਕਿੰਗ ਕੈਪੈਸਿਟੀ ਪਿਓਰ ਜੀ ਕ੍ਰਾਸ ਦੱਸ ਦੇ ਮੈਂ ਨਾ ਜਾਨਵਰ ਅਸੀਂ ਫ੍ਰੀ ਦੇ ਆ ਜੀ ਇਹ ਸ਼ੇਰਾ ਅੱਦਾ ਜੀ ਕ੍ਰਾਸ ਹੋਵੇ ਜਾਨਵਰ ਤੇ ਜਾਨਵਰ ਫ੍ਰੀ ਦੇਣਾ ਜੇ ਗੱਲ ਪਿਓਰ ਦੀ ਕੀਤੀ ਹੈ ਤਾਂ ਪਿਓਰ ਚੀਜ਼ ਲਿਆ ਕੇ ਬਖਾਣੀ ਨਹੀਂ 28 ਤੋਂ 3 ਲੀਟਰ ਮਿਲਕਿੰਗ ਕਰਨ ਵਾਲੀ ਸਿਮਨ ਵੀ ਚੰਗਾ ਹੀ ਰੱਖਿਆ ਉਸੀ ਅੱਲਾ ਦੇ ਹੁਕਮ ਨਾਲ ਜੀ ਅੱਲਾ ਦੇ ਹੁਕਮ ਨਾਲ ਅੱਜ ਰਾਣਾ ਇਹ ਜਰਸੀ ਕਿੰਨੇ ਦੀ ਹੈ ਅਗਲੇ ਖੂਬਸੂਰਤ ਹੀਰੇ ਕੀ ਤਰ੍ਹਾਂ ਦੋ ਤੁਸੀਂ ਚੈੱਕ ਕਰੋ ਅਗਲਾ ਦਾਣਾ ਸਕਰੀਨ ਐਲ ਫਿਰ ਕਿਆ ਮੇਰਾ ਭਰਾ ਇੱਕ ਵਾਰੀ ਪੂਰੀ ਚੀਜ਼ ਵਿਖਾ ਇੱਕ ਵਾਰੀ ਮਾਸ਼ਾਅੱਲਾ ਸ਼ੋਕ ਕਰਾ ਲਾ ਫਿਰ ਉਸ ਤੋਂ ਬਾਅਦ ਬੱਚਾ ਵੀ ਵਿਖਾਣੇ ਆ ਵੇਖੋ ਜੀ ਬੜਾ ਪਿਆਰਾ ਜਾਨਵਰ ਫਸਟ ਐਮਰ ਸੈਕੰਡ ਐਮਰ ਫਸਟ ਐਮਰ ਦੰਦ ਮੂੰਹ ਚੁੱਕੀ ਆ ਫਿਰਦਾ ਦੁੰਦੀ ਚੋਗੀ ਵੈਡ ਮਾਸ਼ਾਅੱਲਾ ਕਿੰਨੇ ਕੁ ਦਿਨ ਹੋ ਗਏ ਸੂਈ ਰਾਣਾ ਸਾਹਿਬ ਪਰਸੋਂ ਦੀ ਸੂਈ ਹੈ ਦੋ ਤਰੀ ਤ੍ਰੈ ਦਿਹਾੜੇ ਦੀ ਸੂਈ ਹੈ ਬੱਚਾ ਵੀ ਤੁਹਾਨੂੰ ਦੱਸ ਰਿਹਾ ਦੋ 3 ਦਿਨ ਹੀ ਹੋ ਚੁੱਕੇ ਨੇ ਸੂਈ ਨੇ ਬੱਚਾ ਬੱਚੀ ਬੱਚਾ ਕਿੰਨਾ ਇੱਕ ਹੈ ਰਾਣਾ ਵਕਾਸ ਦੇ ਕੋਲ ਮੌਕੇ ਦੀ ਚੁਆਈ ਇਹਦੇ ਕੋਲ ਮੌਕੇ ਦੀ 11 ਤੋਂ 12 ਪੱਕੀ ਜਿਹੜੀ ਹੋਵੇ ਜੀ 11 ਤੋਂ 12 11 ਤੋਂ 12 ਲੀਟਰ ਜੀ ਦੋ ਤੋਂ 11 ਤੋਂ 12 ਲੀਟਰ ਦੀ ਮੌਕੇ ਦੀ ਚੁਆਈ 10 ਲੀਟਰ ਫਾਈਨਲ ਕਰਨੇ ਆ ਜੀ ਇਹ ਲਿਬਾਸ ਚੈੱਕ ਕਰ ਲਓ ਜੀ 10 ਲੀਟਰ ਦੀ ਕੋਈ ਬਰਾਕ ਚੁਆਈ ਕਰਨਾ ਚਾਹੇ ਤਸੱਲੀ ਕਰ ਸਕਦਾ ਜੀ ਬਿਲਕੁਲ ਐਂ ਜੀ ਨਾ ਕਿਲੋ ਵੱਧੇ ਤੇ ਅਗਲੇ ਬਰਾ ਦੇ ਨਸੀਬ ਫੇਰ ਟੋਰ ਬਾਈ ਦੁੰਦੀ ਚੋਗੀ ਵੈਰ 10 ਤੋਂ 11 ਲੀਟਰ ਮੌਕੇ ਦੀ ਚੁਆਈ ਇਹ ਕਦਮ ਤੇ ਹਾਈਟ ਮਾਸ਼ਾਅੱਲਾ ਜੀ ਇਹ ਦੁੰਦੀ ਚੋਗੀ ਵੀ ਵਿਖਾ ਰਹੀ ਤੁਹਾਨੂੰ ਇਹ ਕਿਸੇ ਨੂੰ ਨਾ ਰਵੇ ਕਿ ਦੁੰਦੀ ਚੋਗੀ ਹੈ ਜਾਂ ਨਹੀਂ ਹੈ ਇਹ 4 ਦੰਦ ਜੀ ਕਲੀਅਰ ਇਹ ਚੈੱਕ ਕਰ ਰਾਮ ਵਕਾਸ ਕਿੰਨੇ ਦੀ ਵੈਰ ਰੇਟ ਵੈਰ ਵਾਲਾ ਨਾ ਨਸਲ ਤਾਂ ਚੰਗੀ ਜਰਸੀ ਫਰੀਦ ਲੱਗਦੀ ਹੈ ਬੱਚੀਆਂ ਲੱਭੀਆਂ ਪਈਆਂ 3-3 ਸਵਾ 3-3 ਲੱਖ ਰੁਪਏ ਅੱਜ ਲੈਣੇ ਦੇਣੇ ਵਾਲੀ ਗੱਲ ਕਰੀ ਤੇ ਲੇਕਿਨ ਅਸਲ ਸੂਈ ਹੋਈ ਤੇ ਨਾਲ ਦੁੱਧ ਦੇ ਅਸੀਂ ਬਾਈਆਂ ਰੇਟ ਇਨਸ਼ਾਅੱਲਾ ਤਾਲਾ ਜਾਇਜ਼ ਦੇਣਾ ਮੁਖਤਸਰ ਗੱਲ ਕਰੀ ਸਰ ਜੀ 3.5 ਲੱਖ ਰੁਪਏ 3.5 ਲੱਖ ਰੁਪਏ 3.5 ਲੱਖ ਹਾਂ ਨਾ ਇਹ ਕਿਤੇ ਗੁੰਜਾਇਸ਼ ਹੈ ਵੇਖ ਜਿਹੜੀ ਗੱਲ ਰੇਟ ਇਹਦਾ ਬੜਾ ਜਾਇਜ਼ ਆਏ ਫਾਈਨਲ ਗੱਲ ਕਰ ਜਾਣਦੇ ਬੱਚੇ ਤੇ ਜਾਣਦੇ ਹਾਂ ਨਾ ਐਕਟਿਵ ਚੀਜ਼ ਹੈ ਬੜੀ ਚੁਸਤ ਤੰਦਰੁਸਤ ਬੱਚੇ ਦੀ ਰਸ ਕਰਦੀ ਵੀ ਹੈ ਤੁਹਾਡੇ ਸਾਹਮਣੇ ਜੀ ਸੁਣੋ ਜੀ ਬਾਈ ਜੀ ਰਾਣਾ ਵਕਾਸ ਨੇ ਮਾਸ਼ਾਅੱਲਾ ਜੀ ਰੇਟ ਲਾ ਕੇ ਗੱਲ ਦੱਸ ਛੱਡੀ 3,35,000 ਦੀ ਪਹਿਲਾਂ ਬੱਚੀ ਮੂੰਹ ਚ ਚੋਗੀ ਚੱਲ ਤੇ ਅਗਲੀ ਬਰੇਡ ਕਰ ਦੋ ਤਰੀ ਚੈੱਕ ਆਊਟ ਕਰੋ ਅੱਜ ਦੀ ਵੀਡੀਓ ਦਾ ਮਾਸ਼ਾਅੱਲਾ ਜੀ ਰਾਣਾ ਨੰਬਰ ਮਾਸ਼ਾਅੱਲਾ ਜੀ 4 ਇਸ ਤੋਂ ਬਾਅਦ ਇੱਕ ਵੈਰੀ ਸਕਰੀਨ ਦੇ ਉੱਤੇ ਬਾਕੀ ਹੈ ਚੈੱਕ ਕਰੋ ਵੱਡੀਆਂ ਗਾਵਾਂ ਦੀ ਮਾਸ਼ਾਅੱਲਾ ਜੀ
ਵੱਡੀਆਂ ਵਹਿਣਾ ਵੱਡੀਆਂ ਹੀ ਹੁੰਦੀਆਂ। ਰਾਣਾ ਡੇਰੀ ਤੇ ਖਲੋਤੇ ਵੀ ਹੋ ਹੀ ਨਹੀਂ ਸਕਦਾ ਕਿ ਟੌਪ ਦਾ ਮਾਲ ਨਾ ਆਵੇ। ਰਾਣਾ ਵਿਕਾਸ ਹੈ, ਇੰਪੋਰਟੈਂਟ ਬਰੀਡ ਹੈ, ਟੌਪ ਦਾ ਦਾਣਾ, ਟੌਪ ਦਾ ਦਾਣਾ ਜੀ, ਕਦਮ ਦੀ ਸੋਈ ਹੈ, 40 ਨੂੰ ਕ੍ਰਾਸ ਕਰਨ ਵਾਲੀ ਡਿਲੀਵਰ ਕਰਨ ਦੀ। ਅਜੇ ਬੱਚਾ ਪੂਰਾ ਖਲੋ ਨਹੀਂ ਸਕਦਾ, ਪਰਸੂ ਦੀ ਜੀ, ਪਰਸੂ ਦੀ ਜੀ, ਪਰਸੂ ਦੀ, ਯਾਨੀ ਕਿ 2-3 ਦਿਨ ਹੋ ਚੁੱਕੇ ਨੇ। ਦੁੱਧ ਦੇ ਬੋਲੇ ਪੂਰਾ ਨਗ ਨੀ ਐ ਚੱਕ ਫਰੈਸ਼ ਕਾਵ 27-28 ਲੀਟਰ ਤੀਜਾ ਦੜਾ ਸੂਈ ਹਲੇ ਬੋਲਾ ਮਾਸ਼ਾ ਸੈਕੰਡ ਟਾਈਮਰ ਚਾਰੇ ਥਣ ਕਲੀਅਰ ਕੋਈ ਕਿਸੇ ਕਿਸਮ ਦਾ ਇਸ਼ੂ ਨਹੀਂ ਔਰ ਐਡਾ ਵੱਡਾ ਜਾਨਵਰ ਦੋਸਤੋ ਜੀ ਰੋਜ਼ ਰੋਜ਼ ਨਹੀਂ ਲੱਭ ਜਾਣ ਦਾ ਬੱਚੇ ਜਾਣ ਦੇ ਰੋਜ਼ ਰੋਜ਼ ਨਹੀਂ ਲੱਭਦਾ ਮੁੱਕ ਤੁਹਾਡੇ ਕੋਲ ਹੈ ਅੱਛੀ ਚੀਜ਼ ਲੈਣ ਦਾ ਅਗਰ ਅੱਜ ਵੀ ਨਹੀਂ ਖਰੀਦੋਗੇ ਤਾਂ ਫਿਰ ਮਰਜ਼ੀ ਜਾਵੇ ਰਾਣਾ ਐਡਾ ਜਾਨਵਰ ਹੋਵੇ ਬੋਲੋ ਹੋਵੇ 26-27 ਲੀਟਰ ਕਿੰਨੀ ਚੁਆਈ ਨਹੀਂ ਛੱਡਦੀ ਗਾਂ ਇਨਸ਼ਾਅੱਲਾ ਤਾਲਾ ਜੀ 40 ਲੈ ਜਸੀ ਤਨ ਅੱਲਾ ਦੇ ਹੁਕਮ ਨਾਲ ਸੇਵਾ ਖਿਦਮਤ ਕਰਨ ਵਾਲਾ ਜਾਨਵਰ ਜੇ ਤਿੰਨ ਟਾਈਮ ਚੁਆਈ ਸੇਵਾ ਖਿਦਮਤ ਨਾਲ ਜਿਹੜਾ ਬਰਾ ਸੇਵਾ ਖਿਦਮਤ ਕਰ ਲਵੇ ਇਹ ਵੈਡ ਇਨਸ਼ਾਅੱਲਾ ਤਾਲਾ ਰਾਣਾ ਵਿਕਾਸ ਅੱਦਾ ਕਿ 40 ਨਾ ਵੀ ਕਰੇ 35 ਲੀਟਰ ਹਾਸ ਕੇ ਕਰਨ ਨਾਲ ਕੀ ਆਦਾ ਇਨਸ਼ਾਅੱਲਾ ਤਾਲਾ ਇਹ ਐ ਵੇਖੋ ਜਗਾ ਮਾਸ਼ਾਅੱਲਾ ਬਾਕੀ ਬਲੱਡ ਬਰੀਡ ਇੰਪੋਰਟਡ ਹੈ ਤੁਹਾਡੇ ਸਾਹਮਣੇ ਆ ਕੱਦ ਬਹੁਤ ਹਾਈਟ ਤੁਹਾਡੇ ਸਾਹਮਣੇ ਆ ਬੋਡੀ ਸਟਰਕਚਰ ਤੁਹਾਡੇ ਸਾਹਮਣੇ ਆ ਕਿ ਬਹੁਤ ਐਕਟਿਵ ਚੀਜ਼ ਹੈ ਮਾਸ਼ਾਅੱਲਾ ਕਿੰਨੇ ਦਾ ਦਾਣਾ ਰੇਟ ਲਾਈਨ ਗਾਵਾਂ ਤੇ ਜੀ ਇਸ ਵੇਟ ਦੀਆਂ ਜਿਵੇਂ ਚੈਨਲ ਆ ਦੇ ਵੇਚ ਰਹੇ ਆ ਜਿਵੇਂ ਵੀਡੀਓ ਲੱਗ ਰਹੀ ਹੈ ਜੀ 10 ਲੱਖ ਰੁਪਇਆ ਵੀ ਰੇਟ ਥੋੜਾ ਜੀ ਠੀਕ ਐਂ ਦੀ ਵੈੜ ਦਾ ਹਾਂ ਐਂ ਦੀਆਂ ਵੈੜਾਂ ਦਾ ਤੇ ਲੇਕਿਨ ਸਭ ਮਾਲ ਵੇਚਣਾ ਜੇ ਤੇ ਭਾਈਆਂ ਨੇ ਇਨਸ਼ਾ ਅੱਲਾਹ ਤਾਲਾ ਆਣਾ ਖੁਸ਼ ਕਰਨਾ ਜੀ ਮੁਖਤਸਰ ਗੱਲ ਕਰੀ ਸਰ ਜੀ 7.5 ਲੱਖ 7.5 ਲੱਖ ਦੀ ਹਾਂ ਨਾ ਦੇ ਸੋ ਦਿਨ ਕਿ ਹੈ ਕੋ ਗੁੰਜਾਇਸ਼ ਵੇਖੋ ਨਾ ਜਾਨੀ ਨਾ ਨਾ ਵੇਚ ਵਿੱਚ ਗੱਲ ਅਗਰ ਖੁੱਲੀ ਆ ਚੰਗਾ ਜੇ ਅਗਰ ਖੋਲਣ ਵਾਲੀ ਗੱਲ ਤੇ ਗੱਲ ਖੋਲ ਦੇ ਨਹੀਂ ਇੱਥੇ ਖੋਲ 7.5 ਇਹਦੇ ਪਿੱਛੇ ਵੀ ਵੱਛੀ ਹੈ ਸ਼ਾਦ ਬਈ ਕੋਈ ਟੋਰ ਕੇ ਵਿਖਾ ਬਈ ਇੱਕ ਵਾਰੀ ਟੋਰ ਕੇ ਵਿਖਾ ਓ ਯਾਰ ਮਾਸ਼ਾਅੱਲਾ ਇਹਦੇ ਪਿੱਛੇ ਵੱਛੀ ਹੈ ਤੇ ਜਾਨਵਰ ਤੁਸੀਂ ਵੇਖਣਾ ਕਿੱਡਾ ਵੱਡਾ ਹੈ ਆਏ ਹਾਏ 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 ਮਾਸ਼ਾਅੱਲਾ ਜੀ ਮਾਸ਼ਾਅੱਲਾ ਮਾਸ਼ਾਅੱਲਾ ਦਾ ਕਮੈਂਟ ਕਰਨਾ ਨਾ ਭੁੱਲਿਓ ਜੇ ਤੁਸੀਂ ਬਰਾ ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਨਹੀਂ ਕੀਤਾ ਤੇ ਲਾਜ਼ਮੀ ਕਰੋ ਤੇ ਵੀਡੀਓ ਨੂੰ ਲਾਈਕ ਕੀਤਾ ਕਰੋ ਕਿ ਤੁਹਾਡੇ ਵਾਸਤੇ ਮਿਹਨਤ ਕਰਨੇ ਆ ਐਂ ਦੀ ਵੀਡੀਓ ਲਿਆਉਣ ਦੀ ਰਾਣਾ ਵਿਕਾਸ ਹੈ ਤੇ ਜਾਨੀ ਸਾਹਿਬ 40 ਨੂੰ ਭੁੱਲ ਜਾਓ ਆ ਜਾ ਜੀ ਇਨਸ਼ਾਅੱਲਾ ਤਾਲਾ 40 ਨੂੰ ਭੁੱਲ ਜਾਓ ਫਿਰ ਪਿੱਛੇ ਵੱਛੀ ਜੀ ਫਿਰ ਪਿੱਛਾ ਬੱਚੀ ਇਹ ਇੱਕ ਵਾਰੀ ਇਹ ਵੇਨਾ ਵੇਖੋ ਮੁੱਕੇ ਦੀ ਚੁਆਈ ਦੀ 30 ਤੋਂ 32 ਲੀਟਰ ਕੋਈ ਭਾਈ ਆਵੇ ਅਸੀਂ ਪੂਰੀ ਕਰਕੇ ਦਸਾਂ ਜੀ 30 ਤੋਂ 32 ਲੀਟਰ ਮੁੱਕੇ ਦੀ ਚੁਆਈ ਯਾਰ ਜਿਸ ਮੇਰੇ ਭਰਾ ਨੇ ਫੜੀ ਉਹਦੇ ਨਾਲ ਕੱਦ ਵੇਖੋ ਰਣਾ ਵਿਕਾਸ ਇੱਕ ਵਾਰੀ ਆਪ ਵੀ ਨਾਲ ਆ ਯਾਰ ਇੱਕ ਵਾਰੀ ਨਾਲ ਆ ਇੱਕ ਵਾਰੀ ਵਿਖਾਈਏ ਭਰਾਵਾਂ ਨੂੰ ਕਿ ਵੈੜ ਦਾ ਮਾਸ਼ਾਅੱਲਾ ਜੀ ਰਾਣਾ ਸਾਹਿਬ ਵੀ ਲੁੱਕ ਗਏ ਨੇ ਜੀ ਐਡਾ ਕੱਦ ਬੁੱਤੇ ਇਹਨੇ ਢਾ ਕੇ ਲਿਆ ਯਾਰ ਕੱਦ ਵੇਖੋ ਕੱਦ ਗੁੱਲਾ ਬੜਾ ਸੋਹਣਾ ਜੀ ਉਹ ਮਾਸ਼ਾਅੱਲਾ ਇਹ ਹੁੰਦੇ ਜੇ ਹੈਵੀ ਵੇਟ ਕੱਦਾਂ ਬੁੱਤਾਂ ਵਾਲੇ ਜਾਨਵਰ ਜਿਹੜੀ 3 ਲੀਟਰ ਪਲੱਸ ਦੀ ਮੌਕੇ ਦੀ ਚੁਆਈ ਕਰਾਏਗਾ ਮੌਕੇ ਦੇ ਕੋਈ ਆ ਜਾਵੇ 2 ਟਾਈਮਾਂ ਦੀ ਚੁਆਈ ਦਾ ਨਾ ਜੀ 2 ਟਾਈਮ ਦੀ ਪਿੱਛੇ ਵੱਛੀ ਜੀ ਆਰਡਰ ਚ ਵੇਨਾ ਵੇਖ ਲਓ 2 ਟਾਈਮ ਦੀ ਚੁਆਈ ਜਿਹੜੀ ਇਸ ਵੈਟ ਦੇ ਕੋਲ ਇਸ ਟਾਈਮ ਮੌਜੂਦ ਹੈ ਉਹ 3 ਲੀਟਰ ਜੇ ਇਹ ਵੱਛੀ ਥੱਲੇ ਹੋਵੇ
ਇਹ ਸਬਬ ਹੋਣ, ਇਹ ਪਿੰਕ ਨੋਜ਼ੀ ਹੋਵੇ ਤੇ ਰੋਜ਼ ਰੋਜ਼ ਅਸੀਂ ਤੇ ਦਾਣੇ ਨਹੀਂ ਲੱਭਦੇ। ਇਹ ਰਾਣਾ ਡੇਰੀ ਤੇ ਲੱਭਦੇ ਨੇ ਚੱਪਾ ਪੁਰਾਣਾ ਸਾਲਮ ਇੰਟਰਚੇਂਜ ਲੱਗਦਾ ਤਕਰੀਬਨ 8 ਕਿਲੋਮੀਟਰ ਦਾ ਫਾਸਲਾ। ਇੱਕ ਵਾਰੀ ਫੇਰ ਚੱਲਿਆ ਰਾਣਾ ਵਕਾਸ, ਗੱਲ ਕਰੀ ਮੁਹੱਬਤ ਦੀ। ਜਾਨਵਰ ਵੇਖੋ ਜੀ ਫੇਰ, ਹਾਂ ਨਾ ਵਾਲੀ ਗੱਲ ਤੇ ਪਿਆਰ ਮੁਹੱਬਤ ਦੀ ਗੱਲ, ਯੈਸ ਨੋ ਦੀ ਗੱਲ। ਇੰਜ ਛੋਟੀ ਜਿਹੀ ਗੱਲ ਕਰਨੀ ਹੈ ਜਿਹੜੀ ਸਮਝ 'ਚ ਆਵੇ, ਕੋਈ ਲੰਮੀਆਂ ਗੱਲਾਂ ਨਹੀਂ ਕਰਨੀਆਂ ਜਿਹੜੀ ਸਮਝ 'ਚ ਨਾ ਆਵੇ। ਜਾਣ ਦੇ ਮੇਰਾ ਭਰਾ ਬੱਚਤ ਜਾਣ ਦੇ। ਆਖਰੀ ਜਾਨਵਰ ਹੈ ਮਾਸ਼ਾਅੱਲਾ ਤੁਹਾਡੇ ਸਾਹਮਣੇ ਸਕਰੀਨ ਦੇ, ਲਾਸਟ ਹੀ ਨਾ ਕਰ ਖਾ ਗੱਲ, ਹਾਂ ਤੇ ਨਾ। ਹਾਂ ਤੇ ਨਾ ਜੀ, ਇਹ ਗੱਲ ਇੰਜ ਹੀ ਹੈ, ਜੇ ਕਿਸੇ ਭਾਈ ਪਿਆਰ ਨਾਲ ਮੰਗੀ ਤੇ ਇਨਸ਼ਾ ਅੱਲਾਹ ਤਾਲਾ ਪੂਰੇ ਤਾਵਨ ਕਰਸਾਂ ਜੀ। ਫੋਨ ਤੇ ਫੋਨ ਯਾਰ ਵੇਖ ਲੈ ਰਾਣਾ, ਡੰਗਰ ਚੰਗਾ ਜੀ, ਡੰਗਰ ਤਾਂ ਚੰਗਾ ਨਜ਼ਰ ਆ ਰਿਹਾ, ਉਹ ਵੈੜ ਵੀ ਚੰਗੀ ਹੈ ਜਿੱਦਾਂ ਰੇਟ ਲੱਗ ਗਿਆ, ਵੇਖ ਲੈ ਫਿਰ ਵੀ ਅਗਰ ਹੋਵੇ ਤੇ ਕਿ ਫੋਨ ਤੇ ਹੀ। ਦੋਤ ਜੀ ਰਾਣਾ ਸਾਹਿਬ ਕਹਿ ਰਹੇ ਨੇ ਫੋਨ ਦੇ ਉੱਤੇ ਰਾਬਤਾ ਕਰ ਲਵੇ ਜਿਸ ਬਰਾਦ ਦਿਲ ਕਰੇ। ਇਹ ਵੈੜਾਂ ਖਲੋਤੀਆਂ ਨੇ ਅੱਜ ਰਾਣਾ ਡੇਰੀ ਦੇ ਉੱਤੇ, ਮੌਕਾ ਤੁਹਾਡੇ ਕੋਲ ਹੈ, ਅੱਛੀ ਚੀਜ਼ ਦਾ ਸਿਲੈਕਟ ਕਰੋ, ਦੋ ਦੀ ਥਾਂ ਤੇ ਇੱਕ ਰੱਖ ਲਓ, ਚੰਗੀ ਰੱਖ ਲਓ, ਦੋਵੇਂ ਯਾਦ ਰੱਖਿਓ, ਖੁਸ਼ ਹੋ, ਅੱਲਾ ਹਾਫਿਜ਼ ਜੀ, ਪਾਕਿਸਤਾਨ ਜ਼ਿੰਦਾ।